ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀਆਂ ਗੱਲਾਂ ਬਾਤਾਂ ਦੇ ਬਲੌਗ ਦੇ ਵਿੱਚ ਅੱਜ ਅਸੀਂ ਡਾਊਨਟਾਊਨ ਆਏ ਹਾਂ। ਡਾਊਨਟਾਊਨ ਟੋਰਾਂਟੋ ਦੇ ਬਹੁਤ ਮਹਿੰਗਾ ਏਰੀਆ ਜੀ ਦੱਸਦੇ ਆ ਇਹ ਇੱਥੇ। ਅਸੀਂ ਵੀ ਦੇਖਦੇ ਸੀਗੇ ਸਰਚ ਮਾਰ ਕੇ ਹੁਣੇ ਇੱਥੇ 20 ਮਿਲੀਅਨ ਵਾਲੇ ਘਰ ਆ। 18-20 ਤੋਂ ਥੱਲੇ ਵਾਲਾ ਕੋਈ ਹੈ ਹੀ ਨਹੀਂ। ਏਰੀਆ ਵੀ ਬਹੁਤ ਖੂਬਸੂਰਤ ਆ। ਮੈਂ ਕਿਹਾ ਚਲੋ ਮਾੜੀ ਜਿਹੀ ਬਣਾ ਕੇ ਦੇਖਦੇ ਆ ਵੀਡੀਓ। ਜੋਵੇ ਸਾਡੀ ਇੱਥੇ ਸੀਗੀ ਅੱਜ। ਸਰਚ ਮਾਰ ਕੇ ਦੇਖਿਆ ਹੁਣੇ ਗੁਰਜੀਤ ਨੇ ਇੱਥੇ ਸਾਡੇ ਲਾਗੇ ਘਰ ਸੀਗਾ ਪਿੱਛੇ, ਉੱਥੋਂ ਹੁਣ ਮੂਵ ਹੋ ਕੇ ਅੱਗੇ ਆ ਗਏ ਤਾਂ ਉਹ ਖਰਿਆ 32 ਮਿਲੀਅਨ ਦਾ। ਉਹ ਵਿੱਚੋਂ ਫੋਟੋ ਉਹਦੀਆਂ ਦਿਖਾਲਦਾ ਸੀਗਾ 32 ਮਿਲੀਅਨ ਦਾ ਘਰ। ਉਹ ਟੋਰਾਂਟੋ ਏਰੀਏ ਦੀ ਗੱਲ ਆ ਗਿਆ ਸੰਦੀਪ। ਐਡਮਿੰਟਨ ਇਹਦੇ ਮੂਹਰੇ ਕੀ ਹੈ, ਕਿਹੜਾ ਇੱਥੇ ਸਾਲਾ ਮੌਸਮ ਆ ਕਿਹੜੇ ਪੱਤੇ ਖਿਲਰੇ ਪਏ, ਨਜ਼ਾਰਾ ਹੀ ਵੱਖਰਾ ਇਹਦਾ। ਮੈਂ ਪਾਇਆ ਸੀਗਾ ਪੱਤਿਆਂ ਵਾਲੇ ਚ ਹੀ ਗੱਲਬਾਤ। ਹੋਰ ਕਿੱਦਾਂ? ਵਧੀਆ ਭਾਈ। ਮੈਂ ਪਾਇਆ ਸੀਗਾ, ਮੈਂ ਕਿਹਾ ਇਹੀ ਪੱਤੇ ਹੁੰਦੇ ਸੀ ਹਰਭਜਨ ਮਾਨ ਦੀ ਮੂਵੀ ਚ ਜਿਹਨਾਂ ਨੂੰ ਦੇਖ ਇਹਨਾਂ ਨੂੰ ਦੇਖ ਕੇ ਹੀ ਕੈਨੇਡਾ ਆ ਗਏ। ਹੁਣ ਇਹ ਪੱਤੇ ਹੀ ਪੱਤੇ ਸਾਨੂੰ ਦਿਖਦੇ ਰਹਿੰਦੇ ਸਾਰੇ ਭਾਈ। ਦਿਖਾ ਦੋ ਜੀ, ਪੱਤੇ ਹੀ ਪੱਤੇ ਸਾਰੇ। ਪੱਤੇ ਹੀ ਆ ਨੇ, ਮੈਂ ਦਿਖਾਉਂਦਾ ਆ। ਹੁਣ ਮੈਂ ਕਹਿੰਦਾ ਅਸੀਂ ਨਾ ਪੱਤੇ ਬਣ ਜਾਈਏ ਹੁਣ ਕਿਤੇ। ਪੱਤਿਆਂ ਦੇ ਪੱਤੇ ਹੋਈ ਆ, ਪੱਟੇ ਹੋ ਗਏ। ਪੱਤਿਆਂ ਨੇ ਸਾਨੂੰ ਸਿਖਾ ਦੇਣਾ। ਗਲੀਆਂ ਚ ਕਦੀ ਉੱਡ ਕੇ ਇਸ ਕਿਨਾਰੇ ਨਾ, ਕਦੀ ਉੱਡ ਕੇ ਉਸ ਕਿਨਾਰੇ। ਸਹੀ ਗੱਲ ਆ। ਕੌਣ ਉਹੀ 35 ਨੰਬਰ ਕਹਿੰਦੀ ਤੂੰ ਤਾਂ ਰਿਹਾ ਐਡਮਿੰਟਨ ਨਾਲ ਵਧੀਆ ਲੱਗਦਾ ਏ। ਐਡਮਿੰਟਨ ਨਾਲੋਂ ਭਾਜੀ ਬਹੁਤ ਵਧੀਆ, ਬਹੁਤ ਵਧੀਆ ਐਡਮਿੰਟਨ ਨਾਲੋਂ। ਮੈਂ ਅੱਜ 15 ਦਿਨ ਹੀ ਬਲੌਗ ਸ਼ੁਰੂ ਕੀਤਾ ਤਾਂ ਹੁਣ ਖਾੜ ਲਾਉਣ ਲਾਤੀ। ਦੇਖੋ ਯਾਰ ਉੱਪਰੋਂ ਲਾਈਟ ਪੈਂਦੀ, ਏਦਾਂ ਲੱਗਦਾ ਜਿੱਦਾਂ ਲਾਈਟਾਂ ਲਾਈਆਂ ਹੁੰਦੀਆਂ। ਮੈਂ ਵੀ ਆਹੀ ਦੇਖ ਰਿਹਾ ਹਾਂ। ਇਹ ਵੀ ਇਦਾਂ ਲੱਗਦਾ ਵੀ ਲਾਈਟਾਂ ਓਏ ਉੱਧਰ ਤਾਂ ਹਨਾ 10 ਦਿਨ ਪਹਿਲਾਂ ਆਪਣੇ ਟੈਰਾਕੋਟਾ ਵਾਲ ਪੱਤੇ ਜਾਂਦੇ ਲੱਗੇ। ਇੱਥੇ ਦੇਖਾ ਪੂਰੇ ਖੜੇ ਆ। ਅੱਜ ਕਿੰਨੀ ਨਵੰਬਰ ਆ? 7 ਭਾਜੀ। ਦੇਖ ਲਾ। ਉਹ ਤੂੰ ਆ ਜਾ ਰਹਿਣ ਦੇ, ਤੂੰ ਗਾੜੀ ਪਿਛਾੜੀ ਕਾਹਤੇ ਕਰੀ ਜਾਂਦਾ ਇੰਨਾ? ਸਾਨੂੰ ਇੱਕ ਵੀ ਸਮਝ ਨਹੀਂ ਲੱਗਦੀ। ਆਹੋ ਗਾੜੀ ਲਾ ਕੇ ਪਿਛਾੜੀ ਲਾ। ਵਾਕਿਆ ਬਹੁਤ ਵਧੀਆ ਹਨਾ ਵਿਊ ਬਣਦਾ। ਦੇਖ ਇਹਨਾਂ ਦਰਖਤਾਂ ਦੇ ਸਾਈਡ ਪੱਤੇ ਨਹੀਂ ਝੜੇ ਹਜੇ। ਹਾਂਜੀ ਹਾਂਜੀ। ਵਾਕਿਆ ਸੈਂਡੀ ਹਨਾ ਬਹੁਤ ਹੀ ਵਧੀਆ ਏਰੀਆ ਆ। ਬਹੁਤ ਸੋਹਣਾ ਏਰੀਆ ਭਾਜੀ। ਕਦੋਂ ਆਪਣੇ ਕੋ 70 ਮਿਲੀਅਨ ਆ ਗਿਆ ਘਰ ਇੱਥੇ ਲੈਣਾ ਇੱਕ ਮੈਂ। ਅੱਛਾ, ਉਹ ਤੈਨੂੰ ਉਦਾਂ ਹੀ ਲੈਣੇ ਆ। 70 ਮਿਲੀਅਨ ਆਏ ਤੇ ਲੈਣਾ ਕਿੱਡੀ ਕੁ ਗੱਲ ਆ ਯਾਰ ਇਹ। ਹੈਂ ਲੈ ਦੋ ਭਾਜੀ, ਲੈ ਦੋ। ਉਹ ਸਾਰੇ ਹੀ ਨੇ ਇੱਧਰ। ਨਹੀਂ ਤੂੰ ਆਪਣਾ ਲੈਣਾ ਕਿ ਰੈਂਟ ਤੇ ਕਹਿਣਾ? ਮੈਨੂੰ ਇਹ ਨਹੀਂ ਪਤਾ। ਮੈਂ ਵੇਖਣਾ ਮੁੰਡਾ ਕਿੰਨਾ ਕਿ ਚੱਪਾ ਬਾਲੇ ਕਾ। ਓਏ ਕਹਿਣਾ ਕੀ ਆ? ਇਹ ਨਾ ਆਪਣਾ ਲੈਣਾ ਕਿ ਰੈਂਟ ਤੇ ਲੈਣਾ ਆ? ਇਹ ਆਪਣਾ ਹੀ ਲੈਣਾ ਭਾਜੀ। ਅੱਛਾ ਆਪਣਾ ਲੈਣਾ, ਫੇਰ ਦੱਸ। ਤੂੰ ਕਹਿੰਦਾ ਵੀ ਘਰ ਲੈਣਾ। ਦੇਖ ਇੱਧਰ ਆ ਕੇ ਯਾਰ ਇੱਥੇ ਦਰਖਤਾਂ ਦੇ ਪੱਤੇ ਕਿਉਂ ਨਹੀਂ ਝੜੇ? ਇਹ ਭਾਜੀ ਮੈਂ ਤੈਨੂੰ ਦੱਸਦਾ, ਇਹ ਵੀ ਪੈਸੇ ਦੇ ਪੋਤੀ ਬਣੇ। ਪੈਸਾ ਜ਼ਿਆਦਾ ਹੈ ਨਾ ਇੱਥੇ। ਅੱਛਾ ਆਹੋ ਗੱਲ ਆ ਹਨਾ ਵੀ ਉੱਧਰ ਤਾਂ ਤੂੰ 10 ਦਿਨ ਪਹਿਲਾਂ ਟੈਰਾਕੋਟਾ ਤਾਂ ਖਾਲੀ ਹੋ ਗਿਆ ਆ। 20 ਮਿਲੀਅਨ ਦਾ ਘਰ ਆ। ਹੁਣ ਦਰਖਤਾਂ ਨੂੰ ਵੀ ਫਿਰ ਪਤਾ ਨਹੀਂ ਕੀ ਉਹ ਕਰਦੇ ਆ। ਗਰਜੀਤ ਤਾਂ ਭਰਾਵਾ ਦੇਖੀ ਜਾਂਦਾ ਆ, ਸਰਚ ਮਾਰ ਕੇ ਕਿਹੜਾ 20 ਦਾ ਆ ਕਿਹੜਾ 25 ਦਾ ਆ। ਟੋਰਾਂਟੋ ਤੋਂ ਆਏ ਆ ਲੋਡ ਚੱਕਣ, ਖੜੇ ਆ ਲਾਈਨ ਬਣਾ ਕੇ। ਭਾਜੀ ਅਸੀਂ ਟੋਰਾਂਟੋ ਬਿਜ਼ੀ ਏਰੀਆ ਵਾ, ਹੁਣ ਰਸ਼ ਹੁੰਦਾ ਵਾ, ਤਾਂ ਕਰਕੇ ਹੌਲੀ ਹੌਲੀ ਜੌਬ ਸਟਾਰਟ ਵੀ 7:15 ਵਜੇ ਆ, ਕਿਉਂਕਿ ਘਰਾਂ ਵਾਲੇ ਪਰੇਸ਼ਾਨ ਨਾ ਹੋਣ, ਤਾਂ ਕਰਕੇ ਲੇਟ ਹੀ ਸ਼ੁਰੂ ਹੁੰਦੀ ਆ। ਹੁਣ ਹੌਲੀ ਹੌਲੀ ਕਰਕੇ ਜਾਣੀ ਕਿ ਇੱਕ ਟਰੱਕ ਤੁਰੂਗਾ ਭਰਾ ਕੇ। ਫਿਰ ਉਧਰ ਆਪਾਂ ਜਾਣਾ ਮੱਝ ਸ਼ਾਹ ਕ੍ਰੀਕ ਤੇ, ਅੱਧੇ ਟਰੱਕ ਜਾਣੇ ਆ, ਅੱਧੇ ਕਿਸੇ ਹੋਰ ਪਿੰਡ ਤੇ ਜਾਊਗੇ। ਪਰ ਵਧੀਆ ਮਾਹੌਲ ਆ, ਨਾ ਠੰਡ ਆ ਵਾਲੀ ਨਾ ਗਰਮੀ ਆ। ਵਧੀਆ ਬਹੁਤ ਸੋਹਣਾ ਮੌਸਮ ਜਿਹਾ ਹੋਇਆ ਵਾ, ਪੱਤ ਝੜ ਹੋਈ ਆ। ਆ ਦੇਖੋ ਭਾਜੀ ਸੈਂਡੀ ਦੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ।
ਅੱਜ ਤੋਂ 15 ਦਿਨ ਪਹਿਲਾਂ ਮੈਂ ਟੈਰਾਕੋਟਾ ਵਾਲਾ ਨਾ ਬਲੌਗ ਸ਼ੂਟ ਕਰਕੇ ਲਿਆਇਆ ਸੀਗਾ। ਹਾਂਜੀ ਦਰਖਤਾਂ ਵਾਲਾ ਪੱਤੇ ਖਾਲੀ ਹੋ ਗਏ। ਮੈਂ ਕਿਹਾ ਇੱਥੇ ਦੇਖ ਇੰਨੇ ਹੀ ਆ ਬਈ ਖੜੇ। ਹਾਂ। ਇਹ ਕਹਿੰਦਾ ਇਹ ਵੀ ਸੈਂਡੀ ਕਹਿੰਦਾ ਇਹ ਵੀ ਪੈਸੇ ਦੇ ਪੋਤੇ ਆ ਮਹਿੰਗਾ ਏਰੀਆ ਜ਼ਿਆਦਾ ਚਿਰ ਰਹਿੰਦੇ ਕਹਿੰਦਾ ਜ਼ਿਆਦਾ ਧਿਆਨ ਦਿੰਦੇ ਆ। ਮੈਂ ਕਿਹਾ ਯਾਰ ਵੀ ਵਾਕਿਆ ਗੱਲ ਮੰਨਣ ਵਾਲੀ ਆ। ਅਗਲਾ ਕੀ ਤਾਂ ਰੰਗ ਹੀ ਨਹੀਂ ਕਰਾਇਆ ਪੱਕਾ। ਸਹੀ ਗੱਲ ਆ। ਉੱਥੇ ਬੂਟਾ ਦਾ ਜ਼ਿਆਦਾ 50 ਦਾ ਆ ਜਾਣਾ ਆਹ ਤੜੇ ਹੋਣੇ ਮਿਲੀਅਨ ਇਹਦੇ ਪੱਤਾ ਇੱਕ 50 ਦਾ ਇੱਥੇ ਭਰਾਵਾ ਪੱਤਾ ਜਿਹੜੇ ਆਪਾਂ ਘਰ 'ਚ ਜਾਣਾ ਆ ਹਾਂਜੀ। ਅਸੀਂ ਤਾਂ ਕਈ ਵਾਰ ਆ ਗਏ ਆ 2 ਪਿੱਲਰ 18 ਮਿਲੀਅਨ। ਉਸ ਬੰਦਾ ਕਹਿੰਦਾ ਸੈੱਟ ਨਾ ਦੇ ਓਏ ਕਹਿੰਦਾ 18 ਮਿਲੀਅਨ ਕਹਿੰਦਾ ਪਿੱਲਰਾਂ ਦੀ ਕੀਮਤ ਆ। ਘੁਮਾਉਂਦੇ ਹੁੰਦੇ ਪਹਿਲਾਂ ਜੀ ਆਇਆਂ ਨੂੰ ਫਿਲਮ 'ਚ ਇਦਾਂ ਦੇ ਪੱਤੇ ਦੇਖੇ ਸੀ ਭਾਈ ਹਨਾ ਲਾਲ ਜਿਹੇ ਮੈਂ ਉਹੀ ਕਹਿੰਦਾ ਬਈ ਉਹ ਪੱਤੇ ਉੜਦੇ ਦੇਖ ਕੇ ਅਸੀਂ ਇੱਥੇ ਉੜੇ ਆ। ਇੱਧਰ ਆ ਗਏ ਆ। Okay. No, today is my different job. Yeah. If you want, I can confirm with my boss. Let me tell you. ਵਧੀਆ ਵਧੀਆ ਤੁਸੀਂ ਦੱਸੋ ਭਾਈ ਹੈ ਉਹ ਆਪਣੇ ਕਲੀਅਰ ਅਮਾਉਂਟ ਵਾਲੇ ਉਹ ਕਹਿੰਦਾ ਵੀ ਤੂੰ ਅੱਜ ਇੱਥੇ ਨਹੀਂ ਆਇਆ। ਮੈਂ ਵੀ ਲੈ ਕੇ ਜਾਣਾ ਇਹਨੂੰ। ਜੀ ਤਾਂ ਕੀ ਕਰੀ ਜਾਂਦਾ ਇਹ ਬਾਜੀ ਕਿਸਮਤ ਛੇਲਦਾ ਜੇ ਛਲੀ ਜਾਵੇ। ਕਿਸਮਤ ਚੱਲਦਾ ਹੈ। ਆਇਆ ਕੋਈ ਇੱਕ ਅੱਧਾ ਆ ਗਿਆ ਸੰਦੀਪ ਤੁਸੀਂ ਵੀ ਛੱਲ ਲਓ ਕਿਸਮਤ ਆਪਣੀ। ਚੱਲਦੇ ਆ ਭਾਜੀ ਇੱਕ ਨੰਬਰ ਘੱਟ ਰਹਿੰਦਾ। ਹੈ ਇੱਕ ਨੰਬਰ ਘਟ ਰਿਹਾ ਜਾਂਦਾ ਆਪ ਵਧ ਹੀ ਜਾਂਦਾ ਪੈਨ ਨਾਲ। ਹੁਣ ਕੀ ਕਰੀਏ। ਸੱਚੀ ਇਹ ਬਹੁਤ ਪਾਉਂਦੇ ਆ ਨਾ ਸੰਦੀਪ ਲੈਟਰੀ। ਤੁਸੀਂ ਪਾਉਣੀ ਆ 5 ਮਿੰਟ ਤੱਕ। ਨਹੀਂ ਅਸੀਂ ਨਹੀਂ ਪਾਉਂਦੇ। ਮੈਂ ਨਹੀਂ ਪਾਉਂਦਾ। ਮੈਂ ਨਹੀਂ ਕਦੇ ਵੀ ਬਾਈ ਸੱਚੀ। ਕਿਸਮਤ ਆਪਾਂ ਆਪ ਹੀ ਬਣਾ ਲੈਣੀ ਹੈ ਆਪਾਂ ਲਾ ਕੇ ਵੇਖ ਬਣੀ ਬਣ ਗਈ ਬਸ ਥੋੜੀ ਜਿਹੀ ਹੋਰ ਬਣੇ ਕਿਸਮਤ ਕਿ ਬੜੀ ਆ ਜਲੀਨ ਨਹੀਂ। ਦੱਸ। ਆ ਕੀ ਕਾਪੀ ਜਿਹੀ ਪਈ ਹੈ। ਇਹ ਦੇਖ ਲਾ ਇਹੀ ਆ ਦੂਜੀ। ਆਈਡੀ ਡਬਲ ਸਲੋਮੋ ਰੈਪ ਆਹੋ ਜਿਹੜਾ ਵੀ ਉਹੀ ਘਰ ਆਰਡਰ ਮੈਡੀ ਖਾਣਾ ਅਸੀਂ ਖਾਣਾ ਕਿਹੜਾ ਸੇਮ ਹੀ। ਮੇਰੇ ਲੋਗੋ ਵਿੱਚ ਕਰਿਆ ਐਕਸਟਰਾ ਛੋੜ ਲੈ ਹਾਂ ਕਰੇਗਾ ਜੀ ਤੁਸੀਂ ਪਾਉਣੀ ਸੀ ਐਕਸਟਰਾ ਹਾਂਜੀ ਹਾਂਜੀ ਐਕਸਟਰਾ ਬੁਆਜੀ ਵਿੱਚ ਐਡ ਐਕਸਟਰਾ ਚਪੋਟਲੇ ਪਲੀਜ਼ ਕਿੰਨੀ ਭਾਈ ਬਲੈਕ ਕਾਫੀ You have three, just one, right? ਮੀਡੀਅਮ। yeah 3 yeah and one medium black You want coffee Chipotle in it? yeah So it comes with mayo. Mayo and Chipotle. Yeah, yeah, he's that's okay. put extra chipotle. ਉਹ ਸੰਜੀਵ ਭਾਜੀ ਇੱਥੇ ਗਾਇਸ ਕਿੱਥੇ ਹੈ? What's the other thing? ਸਵਾਲ ਕਿੱਥੇ ਹੈ? and Mushroom one guy? medium black coffee ਅੱਛਾ yeah ਲਿਮਿਟ ਚ ਲੈਣਾ ਨਹੀਂ ਨਹੀਂ one ਮੈਂ ਨਹੀਂ crispy ਖਾਂਦਾ। chicken ਅਬ ਆ ਬ੍ਰਾਂਡ ਹਾਂ ਖਾਣੀ ਨਹੀਂ ਨਹੀਂ yeah that's all ਉਹਦੀ ਕਬੱਡੀ ਪਾਉਂਦਾ ਫਿਰਦਾ ਹੈ। ਉਹ ਇਹਨੂੰ ਕਿਹਨੂੰ ਮੋੜਤਾ? ਅੱਛਾ ਆਪਣੇ ਕੰਪਨੀ ਦਾ ਬੰਦਾ ਆ ਉਹ ਮੈਂ ਹੋਰ ਕੰਪਨੀ ਦਾ ਸਮਝਣ ਡਿਆ ਹਾਂ। ਨਹੀਂ ਓਕੇ 4 ਨੰਬਰ ਤੇ ਡਾਊਨ ਹੋਣਾ। ਸੰਦੀਪ ਹੁਣ ਤੂੰ ਕੀ ਦੇਖੀ ਜਾਂਦਾ? ਮੈਂ ਤਾਂ ਭਾਈ ਦੀਆਂ ਬਤਕਾ। ਫਿਲਮਾਂ ਦੇਖਦਾ ਬਤਕਾ ਨਹੀਂ ਭਾਜੀ ਆ ਭਾਜੀ ਦੱਸਦੇ ਸੀ ਜਾਣੀ ਹੈ ਮੈਂ ਹੋਰ ਬਣਾ ਵੀਕ ਦਾ ਭਾਜੀ ਕਹਿੰਦੇ ਨਹੀਂ ਇੱਕ ਹੈਗੀ ਹੋਰਾ ਬਦਕਾ ਲਾਉਂਦੇ ਆ। ਮੈਨੂੰ ਕੁੱਤਾ ਕਹਿੰਦਾ ਖੇਡਦਾ ਵਿਖਾ ਦਿਓ ਨਹੀਂ ਨਹੀਂ ਭਾਜੀ ਕੀ ਕਰਨਾ ਵੀਕਐਂਡ ਤੇ ਕੰਮ ਹੁਣ ਕੀ ਕਰਦਾ ਕਰਨਾ ਵੀਕਐਂਡ ਤੇ ਆ ਕੁੱਤਾ ਵੇਖੋ ਭਾਈ ਦਾ ਲਿਆ ਮੈਂ ਵੀ ਦੇਖਾਂ। ਮਾੜੀ ਜਿਹੀ ਵਾਹ, ਟੈਡੀ ਬੇਅਰ ਲੱਗਦਾ ਭਾਜੀ ਲੱਗਦਾ ਟੈਡੀ ਬੇਅਰ ਹਾਂ ਵਾਕਿਆ ਭਾਜੀ ਨਾਂ ਵੀ ਸਹੀ ਆ ਟੈਡੀ। ਇਹਦੀ ਫਿਰ ਭਾਜੀ ਕਿਦਾਂ ਇੰਸ਼ੋਰੈਂਸ ਕਰਾਈਏ? ਭਾਈ ਕਿੰਨੀ ਜਾਂਦੀ ਆ? ਮੈਂ ਕਿਹਾ $50 ਮਹੀਨੇ ਅੱਛਾ ਤੇ ਫਿਰ ਮਿਲਦਾ ਵੀ ਕੁਝ ਜੇ ਕੁੱਤੇ ਨੂੰ ਨਹੀਂ ਆ ਡਾਕਟਰੀ ਆਹੋ ਜਾਂ ਬਿਮਾਰ ਹੋ ਜਵੇ ਬਤਕਾਂ ਨੂੰ ਭਾਜੀ ਤੁਸੀਂ ਕਿੰਨਾ ਫੂਡ ਪਾਉਂਦੇ ਆ ਵੀਕ ਦਾ?
ਦੱਸ ਦੇ ਜੀ। ਉਹ ਆਪਣੇ ਕੋਸਕੋ ਚ ਲੈ ਕੇ ਆਉਣਾ ਹੁੰਦਾ ਬੋਰਾ, $30 ਦਾ, ਉਹ ਵਿਕਦਾ ਖਾ ਜਾਂਦੀ ਹੈ। ਕਰ ਲੈ ਸ਼ੁਰੂ। ਉਹ ਹਲੇ ਤਾਂ ਨਹੀਂ ਕੀਤਾ। ਨਹੀਂ ਉਹ ਤਾਂ ਕਹਿੰਦਾ ਜੀ ਯਾਰ ਉਹਦਾ ਕੰਮ ਕਰਦੇ ਨੇ ਲਕਾ ਇੰਡੀਆ ਕਦੇ ਉੱਠਿਆ ਨਹੀਂ 3:30 ਵਜੇ। 3:30 ਉਹ 2:30 ਵਜੇ ਉੱਠਦਾ। 4:30 2:30 ਵਜੇ ਤਾਂ ਯਾਰ ਚ ਆ ਜਾਂਦਾ। ਜਿਮ ਜਾਂਦੇ ਮੈਂ ਤਾਂ ਉਦੋਂ ਉੱਠਦਾ ਹੁੰਦਾ ਇਹ ਮੱਥਾ ਟੇਕਣ ਜਾਣਾ ਹੋਵੇ। ਆ ਕੇ ਪਰ ਵੇਸ ਹੋ ਜਾਂਦਾ ਨਾ। ਕਿੱਥੇ? ਹਰਮੰਦਰ ਸਾਹਿਬ ਕਿਤੇ ਮੱਥਾ ਟੇਕਣ ਜਾਣਾ ਹੋਵੇ। ਮੱਥਾ ਟੇਕਣ ਜਾਣਾ ਵੀ ਬਾਹਰ ਲਈ ਜਾਣਾ 4 ਵਜੇ। ਇੱਥੇ ਤਾਂ ਰੋਜ਼ ਹੀ 3:30 ਉੱਠੀ। ਇੱਥੇ ਨਹੀਂ ਹੁਣ ਤੂੰ ਕੀ ਸਮਝਦਾ ਮੈਂ ਹਰਮੰਦਰ ਸਾਹਿਬ ਹੀ ਆਉਣਾ ਰੋਜ਼? ਵੀਜ਼ਾ ਵਾ ਭਾਜੀ ਮੱਥਾ ਘਰੋਂ ਹੀ ਟੇਕ ਲਈਦਾ। ਔਖਾ ਯਾਰ ਬਹੁਤ ਅਰਲੀ ਉੱਠਣਾ ਵਾਕਿਆ ਔਖਾ। ਪਹਿਲਾਂ ਬੁਲਾਵਾਂਗੇ ਤੇ ਭਾਜੀ ਮੁੜਿਆ ਹੀ ਨਹੀਂ। ਫਿਰ ਹਾਂ ਜਾਵਾਂਗੇ। ਉਹ ਜਾਣਾ ਹੋਣਾ ਕੋਈ ਨਹੀਂ, ਹੁਣ ਚਾਲਾਂ ਆ ਕੀ ਲਾਈਟਿੰਗ ਦੇਖਣੀ ਕਿੱਥੇ ਆ? ਇੱਥੇ ਆ ਸ਼ੇਅਰ ਵੀ ਕੱਢ ਰਹੇ ਆ ਮੇਰੇ ਤੇ 10 ਲੱਖ। ਅੱਛਾ 427 ਕੀ ਕਹਿੰਦਾ ਲੋਰੀ ਅੱਡਾ? ਲਾਰੀ ਅੱਡਾ ਗੋਰਾ ਸੀ। ਇਹਨੇ ਦੱਸਿਆ ਹੋਣਾ ਵੀ ਲਾਰੀ ਅੱਡੇ ਜਾਣਾ, ਸਿਖਾਇਆ ਹੋਣਾ ਇਹਨੇ। ਸ਼ੁਕਰ ਕੀ ਬਣਾਇਆ ਭਾਈ ਦਿਖਾਲ ਤਾਂ ਮੜ ਜਾ ਇੱਧਰ। ਲੋਹੇ ਦਾ ਸਕੰਜਾ ਜਿਹਾ ਬਣਾਇਆ ਉਹਦੇ ਤੇ ਦਾਣੇ ਪਏ। ਹਾਂ ਉਹ ਬੱਤਾਂ ਦੇ ਸਰ ਭਾਜੀ ਨੇ ਬਹੁਤ ਚਿਰ ਪਹਿਲਾਂ ਮੈਨੂੰ ਦੱਸਿਆ, ਕਹਿੰਦਾ ਪੂਰਾ ਬੋਰਾ ਪਾਉਂਦੇ ਆ ਏਦਾਂ ਘਰ ਦੇ ਪਿੱਛੇ ਆਉਣੀਆਂ। ਮੈਨੂੰ ਹੋ ਗਏ ਦਾਣੇ ਪਾਉਂਦਿਆਂ ਨੂੰ 20-25 ਸਾਲ ਹੋ ਗਏ। 20-25 ਸਾਲ ਜਾਂਦੀ ਆਂਦੀ ਕਿੰਨੀ ਉਮਰ ਹੋਊ ਬੱਤਾਂ ਦੀ? ਨਹੀਂ ਮਾਮਾ ਫਿਰ ਨਵੀਆਂ ਆਈ ਜਾਂਦੀਆਂ। ਉਹ ਹੀ ਆਈ ਉਹ ਫਿਰ ਜਦੋਂ ਬੱਚੇ ਗੱਜ ਜਾਂਦੇ ਆ ਉਹ ਫਿਰ ਗਾਹਾਂ ਤੋਂ ਗਾਹਾਂ ਹੋਈ ਜਾਂਦਾ ਆ। ਚੱਲ ਪੈਂਦੀ ਆ। ਆ ਵਧੀਆ ਪਾਉਣ ਦਾ ਕੰਮ। ਹੋਰ ਉਹ ਮੈਂ ਹੀਰੇ ਭਾਜੀ ਨੂੰ ਕਿਹਾ ਸੀਗਾ, ਮੈਂ ਹੀਰੇ ਭਾਜੀ ਨੂੰ ਕਿਹਾ ਸੀ ਅੱਜ ਉਹ ਕਹਿੰਦਾ ਕਰਿਆ ਤੇਲ ਬਹੁਤ ਘੱਟ ਆ, ਤੇਲ ਪਵਾਉਣਾ। ਚਲੋ ਬਹੁਤ ਆ। ਕਦੋਂ ਦੱਸਿਆ ਆ? ਕੱਲ ਸ਼ਾਮੀ ਕੱਲ ਰਾਤੀ ਅੱਜ ਰਾਤੀ ਜਾਣਾ। ਅੱਜ ਮਾਈਨਸ ਚੱਲ ਜਾਣਾ ਆ। ਅੱਜ ਰਾਤੀ -1 ਆ ਗਏ। ਹਾਂ ਆ ਦੇਖ ਲਾ ਕੱਲ ਪਰਸੋਂ 23 ਹੋਇਆ ਪਿਆ ਸੀਗਾ। ਭਾਜੀ ਇੰਡੀਆ ਤਾਂ ਨਹੀਂ ਇੰਨੀ ਛੇਤੀ ਹੁੰਦਾ ਯਾਰ ਵੈਦਰ ਚੇਂਜ ਤਾਂ 23 ਤੋਂ ਇੱਕਦਮ। ਹਾਂ 23 ਤੋਂ 1 ਤੇ ਤਾਂ ਨਹੀਂ ਆਉਂਦਾ। ਟ੍ਰੇਨਿੰਗ ਤੇ ਆਇਆ ਨਾ ਤਾਂ ਜਾਰੀ ਮਗਾਉਂਦਾ। ਖਾਲੀ ਤਾਰ ਗਿਆ ਮੇਰੇ ਨਾਲ ਉਹਨੂੰ ਜਾਂਦਾ। ਖਾਲੀ ਤਾਰ ਗਿਆ ਲੋਡ ਚੱਕ ਕੇ ਲਿਆਇਆ, ਕਹਿੰਦਾ ਮੈਂ ਲੋਡ ਚੱਕ ਕੇ ਲਿਆਉਂਦਾ ਬੱਲਿਆ। ਉਹ ਨਹੀਂ ਉਹ ਪੱਕੇ ਕੰਪਨੀ ਵਾਲੇ ਅੰਦਰ ਜਾਣੇ ਨੇ ਲੈ ਕੇ ਟਰੈਵਲ। अर्ली मॉर्निंग आए जी डाउनटाउन CN टावर दस रहा है। रश बिल्कुल घट है हजे एनर्जी ट्रैफिक। चाली क मंजिलियां होनी बिल्डिंग जिहदे लागे खड़े हैं। बहुत वधिया लगदी है लाइटिंग सवेरे सवेरे। क्रेन उपर ही चढ़ी पई है। CN टावर के बराबर ये भी बिल्डिंग बन चली है। लास्ट टाइम लोड स्टक हो गया। Oh yeah. The material is bad. You get stuck and then the box won't come down. What time you finish your last time job? I think it was around 5 o'clock. Evening. You gotta make 5 loads or they don't sign you out. Don't I know? So, Why? you can go anytime you want. So how many loads Oh. today?
That's great, man. I made 3 because I got stuck like that. We had to dig everybody. Oh my God. Sign on the book. I want to go somewhere. Right? There's a big like stone, clay. man. They got big rocks too. Yeah. In the material. You gotta be careful. Go up slowly. Let it come down. Pull ahead. ਬਰੈਡ ਹੁਣਾਂ ਦੇ ਟਰੱਕਾਂ 'ਚ ਵਿਚਾਰਿਆਂ ਦੇ ਲੋਡ ਨਹੀਂ ਨਿਕਲਦਾ ਕਹਿੰਦੇ ਇਹਨਾਂ ਦੇ ਲੋਡ ਹੀ ਜੰਮ ਜਾਂਦਾ ਉਹ ਪਿਕਚਰ ਦਿਖਾਲਦਾ ਆ ਇਹ ਗੋਰਾ ਆ ਬਰੈਡ ਸਾਡੀ ਕੰਪਨੀ 'ਚ ਮਾਰਨਿੰਗ ਬੜੀ ਨੋ ਵੜੀ ਹੈ Same job as 2 weeks ago there, right? On the corner, the right side. And you make a right on backwards. This first round never complicated. Is 505 Miller Avenue? Take a video. Miller? Dump, my timekeeper. Give you it back. Oh, My timekeeper. I think he don't know. Yeah, I don't know. I Oh, can't you're right. say. Oh, you there? You go here, there, everywhere. Yeah. Otherwise, you always there in the Shepherd Avenue. On Shepherd Avenue, you split the water. By one, right here. 506. ਪਾਣੀ ਮਾਰਦਾ ਹੁੰਦਾ ਪਿੱਛੋਂ ਇਹ ਉਹਦੇ ਅਫਸਰ ਆ ਲੱਗਾ ਆ That's what we need. No, your union is different. We have a union. We got Punjab. Can I take your reference? No, because your union is 215. We got Driver. We got Punjabi union. Yeah. The guy hiring any Indian guy or no? ਉਹਨੂੰ ਵਿਚਾਰੇ ਨੂੰ ਛੇੜਨ ਲੱਗੇ ਆ ਗੁਰਜੀਤ ਨਹੀਂ ਹਟਦਾ ਹੈਗਾ ਪੰਗੇ ਲੈਣੋ ਹਟ ਜਾ ਗੁਰਜੀਤ ਹਟ ਜਾ ਕਹਿੰਦਾ ਦੇਸੀ ਨਹੀਂ ਰੱਖਦੇ ਹੈ ਦੇਸੀ ਨਹੀਂ ਰੱਖਦੇ ਤੇ ਕਹਿ ਆ ਜਾ ਤੈਨੂੰ ਰਖਾਣੇ ਆ ਬਥੇਰੀਆਂ ਕੰਪਨੀਆਂ ਆ ਮੈਂ ਤੇਰੀ ਰੈਫਰੈਂਸ ਲੈ ਲੈਂਦਾ ਉਹ ਭੱਜ ਗਿਆ ਮੈਨੂੰ ਵੀ ਕਢਾਏਗਾ ਉਹ ਭੱਜ ਗਿਆ ਵਿਚਾਰਾ ਦੇਖ ਲਓ ਜੀ ਵਧਾਈਆਂ ਦਿਓ ਸਾਰੇ ਗੁਰਜੀਤ ਨਵਾਂ ਟਰੱਕ ਲਾਇਆ ਅੱਜ ਗੁਰਜੀਤ ਇਹਨੂੰ ਮੂੰਹ ਕਰ ਕਿਹੜਾ ਆ ਪੀਟਰ ਵੈਲਡ ਆ ਤਗੜਾ ਹੀ ਹੈ ਕੋਈ ਚਲਾ ਕੇ ਦਿਖਾ ਲਈ ਮਾੜੇ ਬਹਿ ਕੇ ਉਹ ਚੱਡੇ ਵੀ ਚਲਾ ਕੇ ਦਿਖਾ ਲਾ ਚੱਲਦਾ ਨਹੀਂ ਸਾਲਾ ਰੋੜੇ ਬੜੇ ਥੱਲੇ ਬਾਲਟੀ ਇੱਧਰ ਰੱਖ